ਨਵੀਂ ਚੀਜ਼ ਲੈ ਕੇ ਆ ਗਿਆ ਬਬਲ ਮਿਸਾਈਲ ਕਾਰ। ਜਿਵੇਂ ਅਸੀਂ ਮੋਬਾਈਲ ਨੂੰ ਆਪਣੇ ਚਾਰਜ ਕਰ ਲੈਂਦੇ ਆ, ਉਦਾਂ ਹੀ ਇਹ ਕਾਰ ਨੂੰ ਤੁਸੀਂ ਚਾਰਜ ਕਰ ਸਕਦੇ ਹੋ। ਔਰ ਆਹ ਦੇਖੋ, ਆ ਰਿਮੋਟ ਹੈ, ਰਿਮੋਟ ਨਾਲ ਤੁਸੀਂ ਬਬਲ ਕਰ ਸਕਦੇ ਹੋ। ਔਰ ਆਹ ਰਿਮੋਟ ਨਾਲ ਚਲਾਉਂਦੇ ਹਾਂ। ਓਏ ਚੀਜ਼ ਦੇਖੋ ਕਿੰਨੀ ਪਿਆਰੀ ਆ ਰਹੀ, ਕਿੰਨੀ ਜ਼ਬਰਦਸਤ ਆ ਰਹੀ। ਔਰ ਇੱਦਾਂ ਦੀ ਹੋਰ ਵੈਰਾਈਟੀ ਦੇਖਣ ਲਈ ਤੁਸੀਂ ਸਾਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਔਰ ਆਨਲਾਈਨ ਤੁਸੀਂ ਆਰਡਰ ਵੀ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਡਿਸਪਲੇ ਸਕਰੀਨ ਤੇ ਹੈ, ਆਰਡਰ ਦਿਓ ਔਰ ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਡਿਲੀਵਰੀ ਕਰਾਂਗੇ। ਥੈਂਕ ਯੂ ਸੋ ਮਚ। ਗੱਭਰੂ ਨੀ ਇੱਧਰ ਮੰਗਾਉਂਦਾ ਏ, ਆ ਜਾ ਗੋਰੀ। ਗੱਭਰੂ ਨੀ ਇੱਧਰ ਮੰਗਾਉਂਦਾ ਏ ਕੁਐਤ ਤੋਂ, ਜੱਟ ਦੀਆਂ ਬੋਲ ਬਾਣੀ ਆਪੋਜਿਟ ਸ਼ਹਿਰ ਤੋਂ। ਖੌਰੇ ਜੱਟ ਕਿੰਨੀਆਂ ਦਾ ਬਣਿਆ ਕਰਾਸ਼ਨੀ, ਡਿੱਗਦੇ ਅਕਾਊਂਟਾਂ ਵਿੱਚ ਡਾਲਰ।